ਪਾਪਾ ਤੁਸੀਂ ਸਾਡੀਆਂ ਗੱਲਾਂ ਕਿਉਂ ਸੁਣਨਾ ਹੈ ਜੀ? ਲੈ ਭਾਈ ਪਾਪਾ ਤੁਸੀਂ ਦੋਵੇਂ ਇਕੱਠੇ ਖੋਲਣੇ, ਇਕੱਠੇ ਖੋਲਣੇ, ਆਹ ਪੂਰਾ ਖੋਲੋ, ਆ ਵੇਖੋ ਕਿੰਨਾ ਪਿਆਰਾ ਹੈ ਨਾ। ਤੁਸੀਂ ਮੈਨੂੰ ਲੈ ਕੇ ਦਿਓ, ਦਿਲ ਥਾਮ ਲਓ, ਦਿਲ ਥਾਮ ਲਓ। ਨਹੀਂ ਨਹੀਂ ਇੰਨਾ ਵੀ ਨਾ ਥਾਮੋ, ਤੁਸੀਂ ਮੈਨੂੰ ਲੈ ਕੇ ਦਿਓ ਆਈਫੋਨ 16 ਪ੍ਰੋ ਮੈਕਸ। माशाल्लाह जी टाइम हो गया तकरीबन शाम के 7 बज चुके हैं। ठीक है, तुम भी सोच रहे हो कि अज इन्नी लेट व्लॉग स्टार्ट किया है, तो गाइस तुहानू पता है मसरूफियात, ठीक है, पढ़ना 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 पढ़ना, खैर पढ़ाई जिंदगी वास्ते मोस्ट इंपोर्टेंट है। तो गाइस आ गल शायद मैनू नहीं याद, लेकिन मेरे हिसाब से मैं एक दो व्लॉग से आ गल दसी हुई है, जिस गल के बारे जिस टॉपिक के बारे अज मैं गल कर जा रही हूँ। ठीक है, वो टॉपिक है जी माय बर्थडे। ठीक है गाइज, मेरा ना बर्थडे आ रहा वा, तो गाइज मैं इन्नी एक्साइटिड है ना, इन्नी एक्साइटिड है ना, मैं तुहानू नहीं दस सकती। मैं हाँ जी आमना बाजी की भी बर्थडे आ, तो गाइज हद तो ज़्यादा मैं एक्साइटिड हाँ, क्योंकि मेरा बर्थडे आ रहा, लै बर्थडे की किन्नी खुशी नहीं होंगी। ठीक है, तो जी बर्थडे आ रहा वा, तो मैं ना मम्मा पापा अगर ना एक छोटे ही गिफ्ट की फरमाइश की थी, क्योंकि किस्सा कोई भी बर्थडे ऐसा नहीं है जिन्हें तो मेरे मम्मा पापा ने मैनू गिफ्ट ना दिता हो, खुद ब खुद हर बारी गिफ्ट आ जाता वा। तो ऐतकी ना मेरी ख्वाहिश थी कि मैनू वो गिफ्ट कोई दे, तो बहुत अच्छा पैक करके दे। ठीक है, मैं आपके पापा अगर ना थोड़ी आपकी इस ख्वाहिश का इजहार किया, तो पापा कहें कि पुत्र लै तू एडिया निकिया निकिया छवं मंगन लिया, धियां वास्ते तो हर चीज़ होंगी। मैं क्या पापा जी फिर बस मेरी आ ख्वाहिश पूरी कर दो, लेकिन ना वो जड़ी चीज़ मैं मंगी सी ना उस स्टडी तो थोड़ा जहा हट के सी, ते मेरी मम्मा चाह रहे थी कि बेटा पढ़ ला उस तो बाद तेन आ चीज़ असं लै देवे, लेकिन मैं चाहती सी कि मैनू मिले, तो पापा कहते सी कि चलो ठीक है पुत्र असं तुम लिया देंगे। तो फिर जी वो चीज़ जी मैं तुम दस दिनी, वह अक्रैलिक कलर, जे भैन भरा पेंट शेंट करते उन्होंने तकरीबन पता होगा अक्रैलिक कलर की होंगे ने। ठीक है, बट जे भैन भरा नहीं पता उन्होंने मैं दस दूँ, ट्यूब वाले कलर होंगे ने। ठीक है, तो ब्रश नो मतलब कैनवस से उन्हें पेंटिंग बनाई दी है। ठीक है, मैं स्कैचिंग मेरी बहुत अच्छी वा, ठीक है मेरे हिसाब न, तो अगे ना मैं पेंटिंग वगैरह के वाल बहुत ज़्यादा इंट्रस्ट रखनी है। इस वास्ते हर बंद की एक हॉबी होंगी है, मेरी एक हॉबी व्लॉगिंग है, तो दूसरी मेरी हॉबी जी है जी वो पेंटिंग वगैरह वाले। ठीक है, तो बाकी जी मैं ऐतकी ना सोचा हो वा कि मैं आपके पापा जी ने कहना कि मैनू लैके दो iPhone 16 प्रो मैक्स। ठीक है, मैं तो भाई वो लेना आमना का रिएक्शन तुम हमने ही वेख सकते जी, आप ही जा फिर मैं पापा ने कहना पापा स्कूटी लेके दो। हाँ चलो मेरी तो गल पूरी होती हो, इन्हें अगले ने फुल वड्डी फरमाइश कर ली। अच्छा गाइस, सब तो पहले ना नवी नवी जो असं व्लॉगिंग स्टार्ट की थी, साढ़े कोल सी जी वीवो V20 मोबाइल से। ठीक है, उस तो बाद जिहड़ा ना उहदा इन्ना रिजल्ट नहीं सी, तो मेरे बाबा ने ना एक बार मैनू एवें दिता जी सरप्राइज़, अचानक वाला सरप्राइज़ सी। ठीक है, पता नहीं तुम व्लॉग वेख्या कि नहीं। ठीक है, तो नीचे का हैपिक लगी हुई वा। ठीक है, तो इस व्लॉग से ना मेरे पापा जी ने सानू लिया के दिता सी iPhone 11। ठीक है, यह तुम वेख सकते iPhone 11 लिया के दिता सी पापा जी ने। ठीक है, तो ना फिर ना मैं इन्हें तो व्लॉगिंग काफ़ी 2-3 माह कंटिन्यू रखी, लेकिन फिर ना मैंने इस मोबाइल पर इन्ना व्लॉग बना मजा नहीं आता, रिजल्ट अच्छा सी बट ना मैं चाहती सी कि इस तो भी ज़्यादा इनक्रीज़ हो रिजल्ट। ठीक है, तो फिर मैं आपके पापा अगर फरमाइश की, मेरे पापा जी ने फिर मैंने लिया के दिता जी iPhone 12 Pro Max, यह जिंदी तुम कैमरे वेख शीशे वेख सकते जी जिंदा भी है। ठीक है, तो हूँ जरा मैं ना पापा अगर इस तो भी वड्डी फरमाइश करना चाह रही हाँ। ठीक है, मैं चार नहीं नहीं गाइज वो मैं पापा से मांगना चाह रही थी कि वो अक्रैलिक कलर ला दें पापा। ठीक है, तो पापा तुसे साड़ियां गल्ला क्यों सुनना है? लै भाई तुसी सारा मन खराब करता है। पापा भाई तुसी साड़ियां गल्ला सुनना आ गए। मैं तो वैसे ਇਦਾਂ ਤਾਂ ਤੂੰ ਗੱਲਾਂ ਮਾਰਨ ਦਈ ਸੀ, ਮੈਂ ਕਿਹਾ हाँ जी मैं व्लॉग बना दी सी, मैं सोचा भी आप सारी दिहाड़ी लम्मे पै पै के बह बह के सारे ने नगाती है, तो हूँ ना कोई मतलब भैन भरावान भी गला गुला शेयर कीतियां जान। ठीक है, तो भैन भरावान जी मैं गल की चुप रहना तुम हले पापा ने दसनी। ठीक है, तो वह गल मैं भी करना चाहवागी। ठीक है, उस तो बाद फिर मैं रिएक्शन वेखना चाहवागी।
ਪਾਪਾ ਮੈਂ ਵੱਡੀ ਬੰਦੀ ਸੈਲੀਬ੍ਰਿਟੀ ਬੰਦੀ ਆ ਮੈਂ ਫਿਰ ਮੈਂ ਇੰਨੀਆਂ ਕੋਈ ਖੁਆਇਸ਼ਾਂ ਤੇ ਕਰ ਨਹੀਂ ਸਕਣੀ ਆ ਨਾ ਕਾਦੀ ਬਰਥਡੇ ਵਾਲੀ ਖੁਆਇਸ਼ ਉਹ ਮੈਂ ਇੱਕ ਕੀਤੀ ਸੀ ਨਾ ਬਰਥਡੇ ਦਾ ਮੈਂ ਪੁੱਤਰ ਉਹ ਡੇਟ ਵੇਖੀਏ ਤੇ ਮੇਰੀ ਤਾਂ ਉਸ ਦਿਨ ਛੁੱਟੀ ਨਹੀਂ ਹੈਗੀ ਜਿਸ ਦਿਨ ਤੇਰੀ ਬਰਥਡੇ ਤੇ ਜੇ ਮੈਨੂੰ ਨਹੀਂ ਪਤਾ ਹੈਗਾ ਆਹ ਕੀ ਹੈ ਭਾਈ ਹੁਣ ਇਹਦੇ ਚ ਮੇਰਾ ਕੀ ਕਸੂਰ ਹੈ ਤੁਸੀਂ ਚਿੱਟਾ ਕੁੱਕਰ ਬਣੇ ਰਹੇ ਪਾਪਾ ਤੁਹਾਨੂੰ ਇੱਕ ਚੀਜ਼ ਵਿਖਾਵਾ ਮੇਰੀ ਸਹੇਲੀ ਨੇ ਮੈਨੂੰ ਦਿੱਤੀ ਅਕੈਡਮੀ ਚ ਨਾ ਇੱਕ ਲੜਕੀ ਹੈ ਠੀਕ ਹੈ ਤੇ ਉਹ ਨਾ ਏਦਾਂ ਜਿੱਦਾਂ ਮੇਰੀਆਂ ਭੈਣਾਂ ਵਾਂਗੂ ਬਣੀ ਹੋਈ ਵਾ ਠੀਕ ਹੈ ਤੇ ਉਹਨੂੰ ਵੀ ਨਾ ਜਿਵੇਂ ਤੇ ਮੈਂ ਤੁਹਾਨੂੰ ਸ਼ੌਕ ਦੱਸੇ ਨੇ ਮੇਰੇ ਉਵੇਂ ਤੇ ਉਹਦੇ ਵੀ ਸ਼ੌਕ ਨੇ ਠੀਕ ਹੈ ਤੇ ਉਹਨੇ ਨਾ ਉਹਨੂੰ ਵੀ ਆਰਟ ਐਂਡ ਕਰਾਫਟ ਦਾ ਬੜਾ ਸ਼ੌਕ ਹੈ ਉਹਨੇ ਪਾਪਾ ਬਣਾਏ ਪਾਪਾ ਤੁਸੀਂ ਦੋਵੇਂ ਇਕੱਠੇ ਖੋਲ ਲੈਣ ਇਕੱਠੇ ਖੋਲ ਲੈਣ ਆਹ ਪੂਰਾ ਖੋਲਿਆ ਵੇਖੋ ਕਿੰਨਾ ਪਿਆਰਾ ਹੈ ਨਾ ਸੋਹਣਾ ਬਣਿਆ ਇਹ ਜੋ ਉਹਨੇ ਮੈਨੂੰ ਗਿਫਟ ਕੀਤਾ ਹੈ ਫਰੋਂਕ ਤੀਜਾ ਤੇ ਉਹਦੇ ਨਾਲ ਦਾ ਨਾਮ ਵੀ ਲਿਖਿਆ ਬੈਸਟ ਫਰੈਂਡ ਮੇਰੀ ਖੁਆਇਸ਼ ਨੀ ਪੂਰੀ ਹੋਣ ਦਿੰਦੀ ਅੱਛਾ ਮੈਂ ਚਾਹ ਰਹੀ ਸੀ ਪਹਿਲੇ ਮੈਂ ਤੁਹਾਡੇ ਅੱਗੇ ਫਰਮਾਇਸ਼ ਕੀਤੀ ਸੀ ਨਾ ਕਿ ਤੁਸੀਂ ਮੈਨੂੰ ਕੋਈ ਦੋ ਤਿੰਨ ਕੈਨਵਸ ਤੇ ਅਕਰੈਲਿਕ ਕਲਰ ਲੈ ਕੇ ਦਿਓ ਹੁਣ ਮੈਂ ਭਲਾ ਕੀ ਫਰਮਾਇਸ਼ ਕਰਨੀ ਆ ਛੱਡੋ ਆ ਕੈਨਵਸ ਤੇ ਛੱਡੋ ਆ ਅਕਰੈਲਿਕ ਕਲਰ ਤੁਸੀਂ ਮੈਨੂੰ ਲੈ ਕੇ ਦਿਓ ਦਿਲ ਥਾਮ ਲਓ ਦਿਲ ਥਾਮ ਲਓ ਨਹੀਂ ਨਹੀਂ ਇੰਨਾ ਵੀ ਨਾ ਥਾਮੋ ਤੁਸੀਂ ਮੈਨੂੰ ਲੈ ਕੇ ਦਿਓ ਆਈਫੋਨ 16 ਪ੍ਰੋ ਮੈਕਸ ਪਾਪਾ ਹੁਣ ਦੱਸੋ ਕੀ ਕਹਿਣਾ ਚਾਹੋਗੇ ਇਸ ਬਾਰੇ ਪੱਕਾ ਹੋ ਗਿਆ ਬਸ ਠੀਕ ਹੋ ਗਿਆ ਚਲੋ ਜੀ ਡਨ ਐਸ਼ਾ ਕੋ ਆਈਫੋਨ 60 ਪ੍ਰੋ ਮੈਕਸ ਉਹ ਆਉਂਦਾ ਕਿੰਨੇ ਦਾ ਚਲੋ ਦੀ ਕੀਮਤ ਵੇਖ ਲਈਏ ਫਿਰ ਹਿਸਾਬ ਇਹ ਆਮ ਨਾ ਤੈਨੂੰ ਸਕੂਟਰੀ ਹਾਂ ਸਕੂਟਰੀ ਪਹਿਲਾਂ ਮੈਂ ਚਲਾਉਣੀ ਸਿੱਖਾਂਗੀ ਮੈਂ ਤਾਂ ਲੈ ਦੇਵਾਂਗਾ ਐਸ਼ਾ ਤੇ ਮੰਮਾ ਦਾ ਕੋਲ ਜਿਹੜਾ ਉਹ ਘਰ ਦਾ ਬਿਗ ਬੌਸ ਹੁੰਦਾ ਕੋਲ ਆਜੋ ਬਿਗ ਬੌਸ ਦਾ ਰਿਐਕਸ਼ਨ ਦੇਖਨੇ ਆ ਬਿਗ ਬੌਸ ਰੋਟੀ ਆ ਪਕਾ ਲਾ ਤੇ ਲਾਵੇ ਵੇਲ ਰੋਟੀਆਂ ਤਾਂ ਬਈ ਵੇਲ ਨਾ ਲੈ ਕੇ ਤੇ ਪਿੱਛੇ ਲੱਗ ਜਾਵੇ ਚਲੋ ਗਾਈਸ ਹੁਣ ਜਾ ਜਾਣੇ ਮੰਮਾ ਕੋਲ ਤੇ ਤੁਸੀਂ ਪਹਿਲੇ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਇੱਕ ਅੱਛਾ ਇਹ ਪਹਿਲੇ ਇੱਕ ਕਮੈਂਟ ਕਰੋ ਠੀਕ ਹੈ ਤੇ ਜੇਲ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾਈਸ ਸਭ ਤੋਂ ਵੱਡਾ ਕੰਮ ਆ ਇਹ ਛੋਟਾ ਨਹੀਂ ਮੇਰੇ ਨਜ਼ਰ ਚ ਬਹੁਤ ਵੱਡਾ ਤੁਹਾਡੀ ਨਜ਼ਰ ਚ ਛੋਟਾ ਇੱਕ ਕਲਿੱਕ ਵਾਲਾ ਕੰਮ ਹੈ ਤੇ ਕਰ ਦਿਆ ਕਰੋ ਬੜਾਈ ਮਿਹਰਬਾਨੀ ਕੋਈ ਨਹੀਂ ਤੁਹਾਡੇ ਖਾਣੇ ਕੋਸ਼ਿਸ਼ ਨਾਲ ਨਾਲ ਮੈਨੂੰ ਵੀ ਝਿੜਕਾਂ ਪੈ ਰਹੀਆਂ ਨਹੀਂ ਪਾਪਾ ਲੈ ਕੋਸ਼ਿਸ਼ ਮੈਂ ਮੈਨੂੰ ਚੰਗਾ ਹੌਲੀ ਹੌਲੀ ਤੁਸੀਂ ਬਾਹਰ ਹਾਂ ਅਸੀਂ ਆਨੇ ਪਏ ਪਿੱਛੇ ਚਲੋ ਜੀ ਗਾਈਸ ਮੈਨੂੰ ਲੱਗਦਾ ਕੰਮ ਉੱਥੇ ਨਾ ਜ਼ਰਾ ਸਹੀ ਹੈ ਠੰਡਾ ਠੰਡਾ ਹੀ ਹੈ ਠੀਕ ਹੈ ਪਾਪਾ ਜਾ ਕੇ ਬਹਿ ਗਏ ਨੇ ਅਤੇ ਹੁਣ ਚੱਲਦੇ ਆਪਾਂ ਵੀ ਪਿੱਛੇ ਆਮਨਾ ਸੁਣੇ ਆ ਜਾਓ ਆਮਨਾ ਨੂੰ ਅੱਜ ਪੜ੍ਹਾਈ ਦਾ ਜਨੂੰਨ ਚੜਿਆ ਹੋਇਆ ਚਲੋ ਜੀ ਗਾਈਸ ਤੋ ਗਾਈਸ ਅਬ ਹਮ ਜਾ ਰਹੇ ਹਾਂ ਮੰਮਾ ਕੇ ਪਾਸ ਤੋ ਮੰਮਾ ਸੇ ਜਾ ਕੇ ਪੁੱਛਤੇ ਹੈ ਕਿ ਮੰਮਾ ਕਿਆ ਕਹਿਤੀ ਹੈ ਠੀਕ ਹੈ ਕਿਉਂਕਿ ਪਾਪਾ ਤੋ ਮਾਨ ਹੀ ਜਾਤੇ ਹਮਾਰੇ ਘਰ ਕੇ ਬਿਗ ਬੋਸ ਨੇ ਹਰ ਬਾਤ ਕੇ ਲੀਏ ਮਾਨਨਾ ਹੋਤਾ ਹੈ ਅਸਲਾਮੁ ਅਲੈਕੁਮ ਬਿਗ ਬੋਸ ਕਿਆ ਹਾਲ ਚਾਲ ਹੈ ਸਾਡੇ ਘਰ ਦਾ ਬਿਗ ਬੋਸ ਵੇਖ ਲਓ ਕੰਮ ਕਰਦਾ ਕੀਤੀ ਗੱਲ ਅੱਛਾ ਕੁਛ ਵੀ ਨਹੀਂ ਲੈ ਮੰਮਾ ਤੁਹਾਡੀਆਂ ਨਜ਼ਰਾਂ ਉੱਧਰ ਸੀ ਕਿ ਇੱਧਰ ਸੀ ਇਹ ਜਿਹੜੀ ਤੂੰ ਕੰਨ 'ਚ ਮੂਈ ਮੈਂ ਮੈਂ ਕੀਤੀ ਨਾ ਮੈਨੂੰ ਸਾਰੀ ਸੁਣੀ ਜੀ ਉਹ ਵਿਚਾਰੀ ਉੱਥੇ ਖਲੋਤੀ ਉੱਥੇ ਬੈਠਣ ਦੀ ਅਸੀਂ ਵਿਚਾਰੇ ਦੋਵੇਂ ਪਿਓਤੀ ਅੱਛਾ ਮੰਮਾ ਜੀ ਮੈਂ ਨਾ ਪਾਪਾ ਅੱਗੇ ਫਰਮਾਇਸ਼ ਕੀਤੀ ਆ ਵੀ ਮੈਨੂੰ ਆਪਦੀ ਬਰਥਡੇ ਤੇ ਕੋਈ ਕਰੈਲੀ ਕਲੂਲੀ ਕਲਰ ਨਹੀਂ ਚਾਹੀਦੀ ਕਿਉਂਕਿ ਤੁਸੀਂ ਵੀ ਕਹਿੰਦੇ ਨਾ ਪਹਿਲਾਂ ਪੜ੍ਹ ਲਾ ਬਾਅਦ ਚੋਂ ਕੰਮ ਕਰੀ ਹਨਾ ਵੀ ਮੈਂ ਭਈ ਤੁਹਾਡਾ ਕੋਈ ਖਰਚਾ ਨਹੀਂ ਕਰਵਾਉਣਾ ਚਾਹੁੰਦਾ ਵੀ ਆ ਮੈਂ ਤੁਸੀਂ ਪਰੇਸ਼ਾਨ ਨਾ ਹੋਵੋ ਮੇਰੀ ਸੁਣੀ ਕੀ ਹੈ ਹਾਏਗਾ ਹੁਣੇ ਵੇਲੇ ਨਾ ਪਾਉ ਅੱਛਾ ਵੇਖਿਆ ਫਿਰ ਮੈਨੂੰ ਮਿਲ ਗਈ ਅੱਛਾ ਮੰਮਾ ਜੀ ਮੈਂ ਪਾਪਾ ਨੂੰ ਕਿਹਾ ਵਾ ਵੀ ਪਾਪਾ ਤੁਹਾਡਾ ਮੈਂ ਜ਼ਿਆਦਾ ਖਰਚਾ ਨਹੀਂ ਕਰਾਉਣਾ ਨਹੀਂ ਲੈਣੇ ਮੈਂ ਆਪਦੀ ਧੀ ਨੂੰ ਦੋ ਸੂਟ ਲਿਆ ਦੇਣੀ ਸੋਹਣੇ ਜੇ ਦੋ ਸੂਟ ਤਾਂ ਮੇਰੇ ਆ ਗਏ ਨੇ ਤੇ ਮੈਂ ਪਾਪਾ ਨੂੰ ਕਿਹਾ ਮੈਨੂੰ ਇਸ ਵਾਰੀ ਨਾ ਆਪਦੀ ਬਰਥਡੇ ਤੇ
ਆਈਫੋਨ 16 ਪ੍ਰੋ ਮੈਕਸ ਚਾਹੀਦਾ ਮੇਰੇ ਹੱਥ 'ਚ ਵੇਲਾ ਨੇ ਇਹਦੇ ਨਾਲ ਮਤਲਬ ਗਿੱਟੇ ਛਾਂਦੇ ਨੇ ਲੈ ਮਮਾ ਲੈ ਆਈਫੋਨ 16 ਪ੍ਰੋ ਮੈਕਸ ਕੋਈ ਛੋਟੀ ਜਿਹੀ ਹੈ ਮੈਂ ਕਿਹਨੇ ਬੈਗ ਪਾਣੇ ਤੋ ਰਹਿਣਾ ਆਪਦੀ ਬਾਤ ਤੇ ਇਹ ਬਾਹਰ 'ਚ ਪਾਣੇ ਤੋ ਮੈਂ ਸਕੂਟੀ ਲੈ ਹਾਂ ਲੈ ਹਾਂ ਲੈ ਮੈਂ ਲੈਣੀ ਹੈ ਬਾਂਦਰ ਵੀ ਚਾਹੁੰਦੇ ਨਾ ਮੰਗਲ ਲੈ ਕੇ ਦੇਣਾ ਨਾ ਅੱਜ ਕਰਨੇ ਮੇਰਾ ਰਾਦਾ ਕੀਤਾ ਨਾ ਘਰ ਵਿੱਚ ਹਾਂ ਘਰ ਵਿੱਚ ਕੇ ਇੱਕ ਆਈਫੋਨ ਲੈ ਲੈਣੇ ਤੇ ਇੱਕ ਸਕੂਟੀ ਨਾਲ ਸਕੂਟੀ ਤੇ ਬਹਿ ਕੇ ਸਾਰੇ ਠੀਕ ਹੈ नहीं मम्मा खर्चा आईफोन 16 जिस गल खुश हो करना चाहिए पापा ਵਿਆਹ ਦੀ ਗੱਲ ਤੇ ਵਿਆਹ ਦੀ ਗੱਲ ਤੇ ਕੁਝ ਬੋਤੇ ਨਹੀਂ ਲਾਦ ਨੂੰ ਕੁਝ ਕਰਦਾ ਮਮਾ ਮੈਂ ਮੂੰਹ ਚਮਕਦਾ ਮੈਂ ਦੂਜੀਆਂ ਦੇ ਮੈਂ ਬਤੀਆਂ ਵੀ ਬਾਲਦਾ ਆਪੇ ਹੀ ਗੱਲਾਂ ਕਰਕੇ ਤੇ ਆਪੇ ਰਿਐਕਸ਼ਨ ਦਿੱਤੀ ਜਾਂਦੀ ਮੈਂ ਹੁਣ ਨਹੀਂ ਪਾਪਾ ਜੀ ਹੁਣ ਉਹ ਤੁਹਾਡੀ ਗੱਲ ਬਿਲਕੁਲ ਨਹੀਂ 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 ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਲਾਦ ਵਾਸਤੇ ਜਾਣ ਵੀ ਆਦਰ ਬਟ ਨਾ ਉਹ ਜਿਹੜਾ ਦੂਸਰੀ ਗੱਲ ਹੈ ਨਾ ਉਹਦੇ ਜ਼ਰਾ ਗ੍ਰੇਸ ਕਰੀਦਾ ਉਹ ਮੈਨੂੰ ਲੱਗਦਾ ਜ਼ੈਨ ਨੇ ਦੂਜੀ ਅੰਮੀ ਨਹੀਂ ਮੰਗਣੀ ਜ਼ੈਨ ਨੇ ਕਹਿਣਾ ਪਾਪਾ ਮੇਰਾ ਵਿਆਹ ਕਰਾ ਦਿਓ बीबी ने साग रखा प्रेशर कुकर दे विच तेरी मम्मा रंगी सी प्रेशर कुकर दे विच प्रेशर कुकर दे विच किहड़े साग पकदे ਉਹਨੇ ਕਿਤੇ ਪ੍ਰੈਸ਼ਰ ਕੁੱਕਰ 'ਚ ਸਾਗ ਰੱਖ ਕੇ ਚੇਤਾ ਭੁੱਲ ਗਿਆ ਉਹ ਸੀਟੀ ਸੁੱਟੀ ਦਾ ਉਹ ਇਹ ਪ੍ਰੈਸ਼ਰ ਕੁੱਕਰ ਫਟਿਆ ਨਾ ਸਾਰੀ ਛੱਤ ਵੀ ਸਾਗ ਨਾਲ ਲਿਬੜੀ ਪਈ ਕੰਧਾਂ ਵੀ ਲਿਬੜੀਆਂ ਪਈਆਂ ਤੇ ਸਾਰਾ ਵਿਹੜਾ ਵੀ ਇਹ ਸਹੀ ਹੋਇਆ ਨਾ ਸਾਗ ਸਾਗ ਹੋ ਗਿਆ ਅਕਾ ਪ੍ਰੈਸ਼ਰ ਕੁੱਕਰ 'ਚ ਕੜੀ ਆਂਡੀ ਪੱਕਦੀ ਆਂਡੀ ਤਾਂ ਪੱਕਦੀ ਆ ਇਸ ਇੰਜ ਬੰਦਾ ਭੁੰਨ ਭੁੰਨ ਕੇ ਆਂਡੀ ਨੂੰ ਪਕਾਵੇ ਆਏ ਹਾਏ ਮਜ਼ਾ ਆਇਆ ਪਿਆ ਆਂਡੀ ਦਾ ਉਹ ਭੁੰਨ ਭੁੰਨ ਕੇ ਭੁੰਨ ਭੁੰਨ ਕੇ ਸਿਲੰਡਰ ਮੁੱਕ ਗਿਆ ਕਦੋਂ ਪਕਾਉਣ ਲੱਗੋ ਤੇ ਕਦੋਂ ਤੇ ਸਿਲੰਡਰ ਮੁੱਕਾ ਲਓ छुट्टी मिले या ना मिले अगर मिल गई फिर जे ना मिले ਧਿਆਨ ਨਾਲ ਪਾਪਾ ਜੀ ਅੱਛਾ ਮੈਂ ਵੀਡੀਓ ਵੇਖ ਕਰਦਾ ਹੀ ਨਹੀਂ ਫੇਰ ਕਹੇਗਾ ਸਲ ਬਣਾ ਨਾ ਹੈ ਤੁਸੀਂ ਸਲ ਬਣਾ ਲੈਣਾ ਤੇ ਸਾਰਿਆਂ ਦੀ ਸਾਲਗਿਰਾ ਮਨਾਉਣੀ ਹੈ ਨਾ ਮੇਰੀ ਸਾਲਗਿਰਾ ਦੇ ਅੰਦਰ ਕਦੀ ਮਨਾਏ ਕਿੰਨੇ ਦੀ ਕਿੰਨੇ ਮਨਾਏ ਹਾਲੀ ਵੀਡੀਓ ਹੈਗੀ ਹੈ ਨਹੀਂ ਭਾਈ ਉਹ ਗੁੱਸੀ ਸਾਲਗਿਰਾ ਮਨਾਈ ਨਾ ਮੇਰੇ ਪੁੱਤਾਂ ਦੀ ਮਨਾਈ ਗਈ ਹੈ ਦੀ ਵਾਰੀ ਨਹੀਂ ਹਰ ਵਾਰੀ ਗੁੱਸੀ चौदह अगस्त
ਸਾਰੀ ਦੁਨੀਆ ਸਾਲਗਿਰਾ ਮਨਾਉਂਦੀ ਹੈ ਤੇ ਕਹਿੰਦੀ ਮੇਰੇ ਸਾਲਗਿਰਾ ਆ ਮੰਮਾ ਤੁਹਾਡੀ ਸਾਲਗਿਰਾ ਸਾਰੀ ਦੁਨੀਆ ਮਨਾਉਂਦੀ ਆ ਉਹ ਤਾਂ ਮੈਨੂੰ ਵੀ ਪਤਾ ਸਵੇਰੇ ਸਵੇਰੇ ਇੱਕੀ ਤੋਪਾਂ ਦੀ ਸਲਾਮੀ ਮਿਲਦੀ ਤਾਂ ਨਾ ਨਹੀਂ ਤੇ ਹੋਰ ਕੋਈ ਵੀ ਚਾਹੀਦਾ ਆ ਤੁਸੀਂ ਤਾਂ ਨਹੀਂ ਮਨਾਉਂਦੇ ਚਲੋ ਮੰਮਾ ਖੈਰ ਚਲੋ ਗਾਈਸ ਫਿਰ ਨਹੀਂ ਫਿਰ ਕਹਿ ਦੇ ਲੈ ਤਾਂ ਇਹਨੂੰ ਤਾਂ ਲੜਾਈ ਦਾ ਮੌਕਾ ਚਾਹੀਦਾ ਇਹਨੂੰ ਤਾਂ ਬਸ ਬਹਾਨਾ ਚਾਹੀਦਾ ਲੜਾਈ ਦਾ ਓਏ ਹੋਏ ਹੋਏ ਤੁਹਾਡੀ ਬੇਗਮ ਰੋਸ ਗਈ इंतजार करिए सिर्फ आपा कले कल ने व्लॉग बना देना भाइयों ने भी चले आइए पोरा को चलो जी हुण असीं खाना खाण लग्गे ते तुसीं जी वेख लो साडे आलू साग दी लुक ठीक है किन्नी प्यारी लुक आ रही है तुसीं कल्ला साग दा सुनिया होणा आलू साग वी अज तुसीं वेख ही लो असीं राई लोग होणे असीं आलू साग वी बना लैणे ठीक है लोग कहिंदे राई गंडे खाई असीं आलू खाई असीं आलू खाई सानू आलू जिहड़े पसंद ने सारे भैन भरावां नूं दस नहीं मैं सकदी आलू आलू हो जांदे साडे घर होर सुणाओ पापा जी मेरे मेदे ते जलन जी हो रही चाह छड़ दियो सवेरे रोटी खानी कि नहीं खानी है की गल होई बिचान आली रोटी खानी नहीं तो नहीं खानी की मतलब तेन पता है मैं चाह ना पीती सवेरे उठे ना फिर होटल तो लिया के खानी पैनी होटल तो लिया के खा लोगे ते असी खा लोगे ते मैं छड़ देनी तेरी मम्मा नु डॉक्टर पता नहीं केड़े केड़े डॉक्टर ने कहा हां बीबी दो चीजा छड़ दे चावल ते चा कच्चे चावल बेइंतहा खांदी मम्मा तुसी कदी जी तो मैं कहना कहना तू कहंदी तू रोटी खानी कि नहीं खानी थाई जो अपन भी अच्छा ओ कच्चे चावल तो मेरी मम्मा दा भाई पता नहीं क्यों मैं नहीं कुछ कह सकती ते जेड़े जेड़े डॉक्टर ने मम्मा नु चाह मना कीती ना मम्मा ने डॉक्टर ते कोल जाना मना करता ना मम्मा आप जानदी ना मम्मा अगले नु उस डॉक्टर दी सलाह देंदी डॉक्टर जी ताड़े कस्टमर ही कटा दी मेरी मम्मा इस वास्ते स्कूल ना बैठी है हुण प्यो वल दी हो गई है नहीं पापा ने सही गल कीती आईफोन दा की कह दिता तू सेते चढ़ी पई है एक बारी आवे सही आईफोन हाय अल्लाह पापा जी वेख लो iPhone 16 Pro Max ਨਹੀਂ ਆ ਤਾਂ ਹਲੇ ਮਮਾ ਕਿਹੜਾ ਪੱਕਾ ਕਨਫਰਮ ਹੋਇਆ ਵੀ ਅਸੀਂ ਲੈ ਲੈਣਾ ਵਾ ਨਹੀਂ ਲੈਣਾ ਪੱਕਾ ਮੈਨੂੰ ਨਹੀਂ ਪਤਾ ਇਹਦੇ iPhone ਤੋਂ ਪਹਿਲੇ ਮੇਰੇ ਵਾਸਤੇ ਨਵੇਂ ਕੱਪੜੇ ਆਣੇ ਚਾਹੀਦੇ ਨੇ ਆਪ ਜਾ ਕੇ ਲਿਆ ਕੇ ਦੇਣੇ ਯਾ ਅੱਲਾ ਮਾਫ ਕਰੀ ਯਾ ਅੱਲਾ ਬਸ ਮਾਫ ਹੀ ਕਰੀ ਲੈ ਇੱਕ ਬੰਦਾ ਡਿਮਾਂਡ ਕੀ ਕਰਦਾ ਸਾਰੇ ਘਰ ਦੀਆਂ ਡਿਮਾਂਡਾਂ ਸ਼ੁਰੂ ਹੋ ਜਾਂਦੀਆਂ ਮੈਨੂੰ ਵੇਚ ਦਿਓ ਨਹੀਂ ਮੈਨੂੰ ਵੇਚ ਦਿਓ ਤੁਸੀਂ ਦੋਵੇਂ ਜਣੇ ਕਹੋ ਸਾਨੂੰ ਚੌਂਕ ਚ ਖਲਾਰ ਕੇ ਬੋਲ ਦਿਓ ਮਮਾ ਨੂੰ ਅਸੀਂ ਕੁਛ ਕਹਿ ਦਿੰਦੇ ਮਮਾ ਪੈਸੇ ਤੋਂ ਮੰਗਦੇ ਮੈਨੂੰ ਚੌਂਕ ਨਹੀਂ ਖਲਾਰ ਕੇ ਬੋਲੀ ਲਾ ਜਿਹੜਾ ਲੱਗਦਾ ਤੇ ਬੈਗੀ ਲੈ ਲੈ ਹਰ ਮਾਂ ਦਾ ਹੀ ਡਾਇਲੋਗ ਐ ਮੈਂ ਤੁਹਾਨੂੰ ਕਹਿ ਸਕਨੀ ਅੱਛਾ ਕੱਲ ਇਹ ਨਹੀਂ ਕਹਿੰਦੀ ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਉਹ ਕਿਸੇ ਕੋਲੋਂ ਪੁੱਛੋ ਜੇ ਭਾਂਡੇ ਧੋਣ ਵਾਸਤੇ ਮਾਈ ਚਾਹੀਦੀ ਤੇ ਲੈ ਉਹ ਜ਼ੈਨ ਨੇ ਕੱਲ ਪੈਸੇ ਮੰਗ ਲਏ ਮਮਾ ਮੈਂ ਚੀਜ਼ ਲੈਣੀ ਮੈਂ ਕਹਿੰਦੀ ਦੁਕਾਨ ਵਾਲੇ ਪੁੱਛ ਜੇ ਭਾਂਡੇ ਧੋਣ ਲਈ ਮਾਈ ਚਾਹੀਦੀ ਦੀ 1 ਬਾਈ 1 ਡਿਮਾਂਡ ਕਰੋ ਜਿਹੜੀਆਂ ਮੈਂ ਪੂਰੀਆਂ ਵੀ ਕਰ ਸਕਾਂ ਹਾਂ ਨਹੀਂ ਤੇ 1 ਬਾਈ 1 ਦੇ ਕੁਝ ਲੱਗਦੇ ਹੋ ਤੁਹਾਨੂੰ ਨਹੀਂ ਪਤਾ ਵੀ ਮੌਸਮ ਚੇਂਜ ਹੋ ਗਿਆ ਹੁਣ ਸਰਦੀ ਆ ਗਈ ਹੈ ਸਾਰੀਆਂ ਗਰਮੀਆਂ ਵੇਖ ਲਓ ਮੈਂ ਦੋ ਸੂਟਾਂ ਵਿੱਚ ਕੱਢ ਲਈਆਂ ਯਾ ਮਮਾ ਉਹ ਜਿਹੜੇ ਮੇਰੇ ਦੋ ਨਵੇਂ ਸੂਟ ਆਏ ਉਹ ਤੁਸੀਂ ਸਵਾ ਲਓ ਮੈਂ ਵਿੰਟਰ ਨਾ ਖਲਵਾ ਕੇ ਨਾ ਅੰਦਰ ਸੂਟ ਕੱਢ ਦੇ ਜਿਹੜੇ ਨੇ ਪੈਂਡਿੰਗ ਵਿੱਚ ਰੱਖੇ ਮੋਟੇ ਸੂਟ 8-8 ਹਜ਼ਾਰ ਵਾਲੇ ਉਹ ਤਾਂ ਹਾਵੇਂ ਸੀਂਦੀ ਨਹੀਂ ਪਈ ਉਹ ਮੇਰੇ ਕੋ ਮਸ਼ੀਨ 'ਚ ਧਾਗਾ ਨਹੀਂ ਪੈਂਦਾ ਮੈਂ ਕਰ ਤੇ ਸਵਾ ਲਓ ਤੁਹਾਡੇ ਖਰਚੇ ਕਿਸੇ ਪਾਸੇ ਸਾਹ ਲੈਣ ਤੇ ਮੈਂ ਸਵਾਵਾਂ जे होर थोड़ी देर गल कंटिन्यू रही थे साड़ी लड़ाई हो जानी
A few moments later. चलो जी हुण असी खाना खा लिया होया वा हुण मम्मा जी खाना खान लगे ने जिवें कि तुहानूं पता है कि थोड़ी जी उदों लड़ाई दी शुरुआत होई सी ते मैं मोबाइल बंद करता सी उस तों बाद गाइस मेरे मम्मा पापा दी लड़ाई हो गई चाय दी वजह तों पापा कह रहे सी कि चाय छड्डो ते मम्मा कह रही सी कि नहीं खैर एट लास्ट जिहड़ा ना मेरे पापा जी हुण ना चाय बना रहे ने आपदे वास्ते ते आपदी बेगम वास्ते पापा जी ਮੈਨੂੰ ਕੀ ਪਤਾ ਸੀ ਵੈਸੇ ਆਪਾਂ ਮੇਰੇ ਗੱਲ ਕਰੀ ਵੈਸੇ ਪਾਪਾ ਮੈਂ ਨਾ ਇੱਕ ਗੱਲ ਕਹਿਣਾ ਚਾਹ ਰਹੀ ਸੀ ਵੀ ਤੁਹਾਨੂੰ ਨਾ ਬੈਠਿਆਂ ਬਿਠਾਇਆ ਪਾਪਾ ਚਾਹ ਲੱਭਦੀ ਸੀ ਤੁਸੀਂ ਬਿਲਾ ਵਜ੍ਹਾ ਲੜਾਈ ਕੀਤੀ ਹੁਣ ਤੁਹਾਨੂੰ ਬਣਾਉਣੀ ਪੈ ਰਹੀ ਜਾਨੂੰ ਕਿੰਨੀਆਂ ਚਮਚੀਆਂ ਹੋਰ ਪਾਣੀਆਂ ਪੱਤੀ ਦਿੰਦੀ ਸਿਰਫ ਇੱਕ ਹਾਂ ਥੋੜੀ ਪੱਤੀ ਬਹੁਤ ਜ਼ਿਆਦਾ ਮੈਂ ਆਪਦੇ ਵਾਸਤੇ ਆਈ ਇੱਧਰ ਵੇਖੋ ਆ ਚੀਨੀ ਦੇ ਫੱਕੇ ਵਾਜ ਰਹੇ ਹੋਰ ਤੈਨੂੰ ਕਿਚਨ ਚ ਕੁਛ ਨਹੀਂ ਲੱਭਾ ਤੂੰ ਚੀਨੀ ਦੇ ਫੱਕੇ ਮਾਰਨ ਲੱਗਾ ਆਮਨਾ ਦੀ ਪਾਪਾ ਮੇਰੇ ਵਾਸਤੇ ਵੀ ਇੱਦਾਂ ਕਰੇ ਕੱਸ ਮਾਰੀ ਜਾ ਦੁੱਧ ਫੜ ਕੇ ਲਿਆਓ ਪਾਪਾ ਤੁਸੀਂ ਹੋਰ ਪਾ ਲਓ ਫਿਰ ਆਪਾਂ ਚਾਰੇ ਜਣੇ ਪੀ ਲੈਨੇ ਆ ਲੈ ਫਿਰ ਮੇਰੇ ਭਰਾਵਾਂ ਨਾਲ ਬੇਇਨਸਾਫੀ ਹੋ ਜਾਏਗੀ ਭਰਾਵਾਂ ਨੂੰ ਤੂੰ ਬਣਾ ਦੇ ਲੈ ਫਿਰ ਬਣਾਣੀ ਤੇ ਸਾਰਿਆਂ ਵਾਸਤੇ ਬਣਾ ਲਵੋ ਅੱਛਾ ਹਾਂਜੀ ਕਿ ਭਰਾਵਾਂ ਵਾਸਤੇ ਬਣਾਈ ਫਿਰ ਮੈਨੂੰ ਸਾਸਪੈਨ ਧੋਣਾ ਪੈਣਾ ਹੁਣ ਇਹਦਾ ਧੋ ਕੇ ਦਿੱਤਾ ਮੰਮਾ ਗਾਈਸ ਸਾਡਾ ਜਿਹੜਾ ਪਿਛਲੇ ਮਹੀਨੇ ਜੈਮ ਆਇਆ ਸੀ ਖਤਮ ਹੋ ਗਿਆ ਵਾ ਹੁਣ ਇਸ ਮਹੀਨੇ ਨਵਾਂ ਆਏਗਾ ਤੇ ਫਿਰ ਕੁਛ ਕਰਾਂਗੇ ਲੋ ਜੀ ਗਾਈਸ ਇਹ ਹਮਾਰੀ ਚਾਏ ਮੇ ਦੁੱਧ ਹੋਰ ਐਡ ਹੋ ਰਿਹਾ ਮੰਮਾ ਕਹੀ ਮੈਂ ਬਸ ਆਪਕਾ ਪਲੈਨ ਨਾ ਹੀ ਨਾ ਦੁੱਧ ਪਾਈ ਜਾਓ ਅਤੇ ਅਸਲ 'ਚ ਦੁੱਧ ਹੁਣ ਪਾਪਾ ਮੰਮਾ ਸਾਨੂੰ ਦਿੰਦੀ ਵਾ ਸੁਬਹਾ ਟਾਈਮ ਵੀ ਕੱਪ ਕੱਪ ਮਿਲ ਜਾਂਦਾ ਵਾ ਅਤੇ ਰਾਤ ਟਾਈਮ ਵੀ ਕੱਪ ਕੱਪ ਮਿਲ ਜਾਂਦਾ ਵਾ ਫਿਰ ਵੀ ਨਾ ਕੀ ਲੱਭਣ ਦਾ ਇਹ ਓਏ ਪੱਬੂ ਕਿੰਨੇ ਬੈਠੇ ਵੇਟ ਕਰ ਰਹੀ ਸੀ ਕਿ ਬਾਈ ਆਣਗੇ ਤੇ ਫਿਰ ਆਪਾਂ ਬਾਈਆਂ ਦਾ ਵੀ ਕੋਈ ਰਿਐਕਸ਼ਨ ਰਿਐਕਸ਼ਨ ਲੈਣੇ ਆ ਲੇਕਿਨ ਜੀ ਬਾਈ ਨਹੀਂ ਆਏ ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਸਰਦੀਆਂ ਆ ਰਹੀਆਂ ਨੇ ਤੇ ਦਿਨ ਛੋਟੇ ਤੇ ਰਾਤਾਂ ਵੱਡੀਆਂ ਹੋ ਗਈਆਂ ਇਸ ਵਾਸਤੇ ਕਾਰੀ ਸਾਹਿਬ ਉਹਨਾਂ ਦੇ ਨਾ ਥੋੜ੍ਹਾ ਜਿਹਾ ਇਹਨਾਂ ਨੂੰ ਪੜ੍ਹਾ ਲੈਂਦੇ ਰਾਤ ਟਾਈਮ ਵੀ ਦਿਨ ਟਾਈਮ ਫਿਰ ਇੰਨਾ ਟਾਈਮ ਨਹੀਂ ਹੁੰਦਾ ਠੀਕ ਹੈ ਅਤੇ ਬਾਕੀ ਭਾਈ ਤੁਸੀਂ ਸਾਰੇ ਭੈਣ ਭਰਾਵਾਂ ਨਾਲ ਦਿਲ ਨਾਲ ਦੁਆ ਕਰਨੀ ਹੈ ਕਿ ਨਾ ਪਾਪਾ ਜੀ ਨੇ ਹੁਣ ਕਹਿ ਤਾਂ ਦਿੱਤਾ ਅਤੇ ਹੁਣ ਮੈਨੂੰ ਆਈਫੋਨ 16 ਮਿਲ ਜਾਵੇ ਠੀਕ ਹੈ 16 ਪ੍ਰੋ ਮੈਕਸ ਠੀਕ ਹੈ ਮਿਲ ਜਾਵੇ ਅੱਲਾ ਖੈਰ ਕਰੇ ਠੀਕ ਹੈ ਸਾਰੇ ਭੈਣ ਭਰਾਵਾਂ ਨੇ ਬੜੇ ਦਿਲ ਨਾਲ ਤੁਸੀਂ ਦੁਆ ਕਰਨੀ ਮੇਰੇ ਵਾਸਤੇ ਕਿ ਅੱਲਾ ਖੈਰ ਕਰੇ ਮੈਂ ਤਾਂ ਵੈਸੇ ਉਮੀਦ ਰਾਈ ਬੈਠੀ ਵੀ ਇਨਸ਼ਾਅੱਲਾ ਮਿਲ ਜਾਏਗਾ ਲੇਕਿਨ ਮੇਰੇ ਪਾਪਾ ਨੇ ਭਾਈ ਅਸੀਂ ਕੋਈ ਖੁਆਇਸ਼ ਕੀਤੀ ਹੋਵੇ ਸਾਡੇ ਪਾਪਾ ਨੇ ਸਾਡੀ ਖੁਆਇਸ਼ ਪੂਰੀ ਨਾ ਕੀਤੀ ਹੋਵੇ ਐਸਾ ਤਾਂ ਹੁੰਦਾ ਹੀ ਨਹੀਂ ਗਾ ਠੀਕ ਹੈ ਅਤੇ ਬਾਕੀ ਭਾਈ ਜ਼ਹਿਨ ਸਨ ਵਿੱਚ ਨਾ ਜਿੱਦਾਂ ਸੁਦਾ ਕਰਨੀਆਂ ਸੀ ਇਸ ਵਾਸਤੇ ਮੈਂ ਕਿਹਾ ਵੀ ਛੱਡੋ ਪਰਾ ਅਤੇ ਅੱਛਾ ਗਾਈਜ਼ ਮੇਰੀ ਬਰਥਡੇ ਹੈ ਜੀ 18 ਅਕਤੂਬਰ ਨੂੰ ਠੀਕ ਹੈ ਅਤੇ ਇਹਦਾ ਵਲੋਗ ਆਏਗਾ ਜੀ 19 ਅਕਤੂਬਰ ਨੂੰ ਠੀਕ ਹੈ ਅਤੇ ਤੁਸੀਂ ਫਿਰ ਵੇਖਣਾ ਵਾ ਅਤੇ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਮੈਨੂੰ ਆਈਫੋਨ 16 ਪ੍ਰੋ ਮੈਕਸ ਮਿਲਿਆ ਕਿ ਨਹੀਂ ਮਿਲਿਆ ਠੀਕ ਹੈ ਕਿ ਮੇਰੇ ਨਾਲ ਮੋਏ ਮੋਏ ਹੋ ਗਈ ਠੀਕ ਹੈ ਅਤੇ ਬਾਕੀ ਭਾਈ ਹੁਣ ਜਿਹੜਾ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਇੱਕ ਅੱਛਾ ਜਿਹਾ ਪਿਆਰਾ ਹੀ ਕਮੈਂਟ ਕਰੋ ਅਤੇ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਛਿੱਛੇ ਦੀ ਉਹ ਵੀ ਕਰ ਲਓ ਠੀਕ ਹੈ ਅਤੇ ਜੇ ਤੁਸੀਂ ਵੀ ਕਿਸੇ ਭੈਣ ਭਰਾ ਨੇ ਕੋਈ ਗਿਫਟ ਸ਼ਿਫਟ ਭੇਜਣਾ ਹੈ ਤਾਂ ਭਾਈ ਕੋਈ ਇਨਕਾਰ ਨਹੀਂ ਕਿਉਂਕਿ ਜਿਹੜੇ ਭੈਣ ਭਰਾ ਹੁੰਦੇ ਨਾ ਆਪਦੇ ਉਹਨਾਂ ਦੇ ਅੱਗੇ ਗੱਲ ਕਰਦੇ ਹੋਏ ਬੰਦਾ ਸ਼ਰਮਾਉਂਦਾ ਨਹੀਂ ਠੀਕ ਹੈ ਤੁਸੀਂ ਭੇਜ ਸਕਦੇ ਹੋ ਗਿਫਟ ਗੁਫਟ ਉਹਦੇ 'ਚ ਨਾ ਤੁਸੀਂ ਸ਼ਰਮਾਉਣਾ ਨਾ ਮੈਂ ਸ਼ਰਮਾਵਾਂਗੀ ਅਤੇ ਚਲੋ ਠੀਕ ਹੈ ਫਿਰ ਉਹਨੇ ਲਵ ਪੀਸ